ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ ਖਾਣਾ ਮਨਪਸੰਦ ਪੰਜਾਬੀ ਵਿੱਚ। ਤੇ ਅੱਜ ਮੈਂ ਤੁਹਾਡੇ ਨਾਲ ਲਸਣ ਦਾ ਬਹੁਤ ਹੀ ਵਧੀਆ ਤੇ ਟੇਸਟੀ ਅਚਾਰ ਦੀ ਰੈਸਿਪੀ ਸ਼ੇਅਰ ਕਰਨ ਜਾ ਰਹੀ ਹਾਂ। ਲਸਣ ਦੇ ਹੈਲਥ ਬੈਨੀਫਿਟਸ ਤਾਂ ਅਸੀਂ ਸਾਰੇ ਜਾਣਦੇ ਨੇ ਤੇ ਹੁਣ ਆਪਾਂ ਵੇਖਾਂਗੇ ਕਿ ਕਿਵੇਂ ਅਸੀਂ ਘਰ ਵਿੱਚ ਬਾਜ਼ਾਰ ਤੋਂ ਵੀ ਵਧੀਆ ਲਸਣ ਦਾ ਅਚਾਰ ਬਣਾ ਕੇ ਰੈਡੀ ਕਰ ਸਕਦੇ ਹਾਂ। ਤੇ ਇੱਥੇ ਬਹੁਤ ਹੀ ਥੋੜੇ ਇੰਗਰੀਡੀਐਂਟਸ ਚਾਹੀਦੇ ਹੁੰਦੇ ਨੇ ਲਸਣ ਦਾ ਅਚਾਰ ਬਣਾਉਣ ਵਾਸਤੇ। ਤੇ ਸਭ ਤੋਂ ਪਹਿਲਾਂ ਚੀਜ਼ ਹੈ ਲਸਣ। ਤੁਸੀਂ ਦੇਸੀ ਲਸਣ ਵੀ ਲੈ ਸਕਦੇ ਹੋ ਤੇ ਜਿਹੜਾ ਮੋਟੇ ਵਾਲਾ ਲਸਣ ਮਿਲਦਾ ਉਹ ਵੀ ਲੈ ਸਕਦੇ ਹੋ, ਬਟ ਮੈਂ ਇੱਥੇ ਦੇਸੀ ਲਸਣ ਲਿੱਤਾ ਹੈ। 200 ਗ੍ਰਾਮ ਲਸਣ ਲੈ ਕੇ ਮੈਂ ਉਹਨੂੰ ਚੰਗੀ ਤਰੀਕੇ ਨਾਲ ਧੋ ਕੇ ਸਾਫ਼ ਕਰਕੇ ਛਿਲ ਕੇ ਰੈਡੀ ਕਰ ਲਿੱਤਾ ਹੈ। ਤੇ ਇੱਥੇ ਛੋਟੀਆਂ ਕਲੀਆਂ ਵਾਲਾ ਲਸਣ ਯੂਜ਼ ਕੀਤਾ ਹੈ ਮੈਂ। ਜੇ ਤੁਸੀਂ ਵੱਡਾ ਵਾਲਾ ਲੈ ਰਹੇ ਹੋ ਤਾਂ ਤੁਸੀਂ ਚੌਪ ਕਰ ਸਕਦੇ ਹੋ। 1.5 ਵੱਡਾ ਚਮਚ ਨਮਕ, 1 ਵੱਡਾ ਚਮਚ ਲਾਲ ਮਿਰਚਾਂ ਦਾ ਪਾਊਡਰ, ਤੇ ਇੱਥੇ ਜਿਹੜਾ ਦੇਗੀ ਮਿਰਚ ਹੈ ਤੇ ਨਾਲ ਹੀ ਮੈਂ 1 ਛੋਟਾ ਚਮਚ ਕੁੱਟੀਆਂ ਹੋਈਆਂ ਮਿਰਚਾਂ ਲਿੱਤੀਆਂ ਨੇ ਅਚਾਰ ਨੂੰ ਤਿੱਖਾ ਬਣਾਉਣ ਵਾਸਤੇ। ਤਿੱਖਾ ਅਚਾਰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਤੇ ਇਸ ਵਾਸਤੇ 1 ਛੋਟਾ ਚਮਚ ਕੁੱਟੀਆਂ ਹੋਈਆਂ ਲਾਲ ਮਿਰਚਾਂ ਤੇ 1 ਚਮਚ ਜਿੰਨੀ ਹਲਦੀ। ਤੇ ਸਾਬੁਤ ਮਸਾਲਿਆਂ ਵਿੱਚ 2 ਚਮਚ ਜਿੰਨੀ ਸੌਂਫ, ਮੋਟੀ ਵਾਲੀ ਜਿਹੜੀ ਅਚਾਰੀ ਸੌਂਫ ਹੁੰਦੀ ਹੈ ਉਹ ਲਿੱਤੀ ਹੈ। 1 ਛੋਟਾ ਚਮਚ ਮੇਥੀ ਦਾਣਾ ਤੇ 2 ਚਮਚ ਰਾਈ ਦੇ ਲਿੱਤੇ ਨੇ। ਰਾਈ ਜਿਹੜੀ ਹੈ ਅਚਾਰ ਪਿਆ ਰਹੇ ਤੇ ਖੱਟਾ ਹੋ ਜਾਂਦਾ ਰਾਈ ਨਾਲ ਤੇ ਬਹੁਤ ਸਵਾਦ ਲੱਗਦਾ ਹੈ। ਤੇ 1 ਵੱਡਾ ਚਮਚ ਸਿਰਕੇ ਦਾ, ਇੱਥੇ ਜਿਹੜਾ ਵਾਈਟ ਵਾਲਾ ਸਿਰਕਾ ਹੁੰਦਾ ਹੈ ਉਹ ਲਿੱਤਾ ਹੈ। 1 ਕੌਲੀ ਜਿੰਨਾ ਸਰੋਂ ਦਾ ਤੇਲ। ਸਰੋਂ ਦਾ ਤੇਲ ਤੁਸੀਂ ਥੋੜਾ ਜਿਹਾ ਘੱਟ ਵੱਧ ਕਰ ਸਕਦੇ ਹੋ ਆਪਣੇ ਟੇਸਟ ਦੇ ਅਕੋਰਡਿੰਗਲੀ, ਬਟ ਮੈਂ ਇੱਥੇ ਥੋੜਾ ਜ਼ਿਆਦਾ ਲਿੱਤਾ ਹੈ ਤਾਂ ਕਿ ਅਚਾਰ ਜਿਹੜਾ ਹੈ ਉਹ ਛੇਤੀ ਖਰਾਬ ਨਾ ਹੋਏ। ਜਿੰਨਾ ਤੇਲ ਨਾਲ ਭਰਿਆ ਹੋਏਗਾ ਉਨਾ ਅਚਾਰ ਲੰਬੇ ਸਮੇਂ ਤੱਕ ਟਿਕਦਾ ਹੈ। ਤੇ ਹੁਣ ਆਪਾਂ ਮਸਾਲੇ ਭੁੰਨ ਕੇ ਰੈਡੀ ਕਰ ਲਾਂਗੇ। ਸਭ ਤੋਂ ਪਹਿਲਾਂ ਮੇਥੀ ਦਾਣਾ ਬਿਲਕੁਲ ਲੋ ਫਲੇਮ ਤੇ ਰੋਸਟ ਕਰਨਾ ਹੈ ਤੁਸੀਂ। ਤੇ 1 ਮਿੰਟ ਬਾਅਦ ਅਸੀਂ ਰਾਈ ਐਡ ਕਰ ਦਾਂਗੇ। ਰਾਈ ਨੂੰ ਵੀ ਮਾੜਾ ਜਿਹਾ ਰੋਸਟ ਕਰਨਾ ਹੈ, ਬਹੁਤ ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੈ। ਮਸਾਲੇ ਜਿਹੜੇ ਨੇ ਬਿਲਕੁਲ ਲੋ ਫਲੇਮ ਤੇ ਰੋਸਟ ਕਰਨੇ ਨੇ ਜਿਹਦੇ ਨਾਲ ਸੜਨ ਨਹੀਂ। ਤੇ ਨਾਲ ਹੀ ਅਸੀਂ ਸੌਂਫ ਐਡ ਕਰਕੇ ਇਹ ਵੀ 1 ਮਿੰਟ ਵਾਸਤੇ ਭੁੰਨਣੀ ਹੈ। ਬਸ ਇੰਨਾ ਭੁੰਨਣਾ ਹੈ ਕਿ ਜਦ ਅਸੀਂ ਮਸਾਲਿਆਂ ਨੂੰ ਕੁੱਟਣ ਲੱਗਣ ਤਾਂ ਜਿਹੜੇ ਮਸਾਲੇ ਨੇ ਉਹ ਚੰਗੀ ਤਰੀਕੇ ਨਾਲ ਕੁੱਟ ਜਾਣ ਤੇ ਮਾੜੀ ਜਿਹੀ ਖੁਸ਼ਬੂ ਆਉਣ ਲੱਗੇ। ਤੇ ਹੁਣ ਜਿਹੜੇ ਮਸਾਲੇ ਨੇ ਉਹ ਭੁੰਨ ਕੇ ਰੈਡੀ ਹੋ ਗਏ ਨੇ ਤੇ ਇਹਨਾਂ ਨੂੰ ਠੰਡਾ ਕਰਨ ਲਈ ਮੈਂ ਇੱਕ ਪਲੇਟ ਵਿੱਚ ਪਾ ਕੇ ਸਾਈਡ ਵਿੱਚ ਰੱਖ ਦਿੱਤਾ ਹੈ 5 ਮਿੰਟ ਵਾਸਤੇ। ਤੇ ਹੁਣ ਆਪਾਂ ਲਸਣ ਰੈਡੀ ਕਰਾਂਗੇ। ਉਸ ਵਾਸਤੇ ਸਭ ਤੋਂ ਪਹਿਲਾਂ ਤੇਲ ਜਿਹੜਾ ਹੈ ਉਹ ਐਡ ਕਰ ਦਾਂਗੀ ਮੈਂ ਕੜਾਈ ਵਿੱਚ ਤੇ ਇਹਨੂੰ ਚੰਗੀ ਤਰੀਕੇ ਨਾਲ ਗਰਮ ਕਰਨਾ ਹੈ। ਥੋੜਾ ਜਿਹਾ ਤੇਲ ਮੈਂ ਸਾਈਡ ਵਿੱਚ ਬਚਾ ਲਿੱਤਾ ਹੈ। ਇਹ ਕੌੜਾ ਤੇਲ ਜਦ ਅਸੀਂ ਉੱਤੋਂ ਐਡ ਕਰਨੇ ਆ ਤਾਂ ਸਵਾਦ ਵਧੀਆ ਆਉਂਦਾ ਹੈ। ਤੇ ਹੁਣ ਆਪਾਂ ਧੂਆਂ ਛੁੱਟਣ ਤੱਕ ਇਹਨੂੰ ਚੰਗੀ ਤਰੀਕੇ ਨਾਲ ਗਰਮ ਕਰਨਾ ਹੈ ਤੇ ਗੈਸ ਦਾ ਫਲੇਮ ਲੋ ਕਰ ਦਿੱਤਾ ਹੈ ਹੁਣ ਮੈਂ। ਤੇ ਹੁਣ ਆਪਾਂ ਐਡ ਕਰਾਂਗੇ ਲਸਣ ਦੀਆਂ ਕਲੀਆਂ। ਜੇ ਤੁਸੀਂ ਲਸਣ ਨੂੰ ਪਕਾਓਗੇ ਨਹੀਂ ਤੇ ਲਸਣ ਜਿਹੜਾ ਹੈ ਉਹ ਕੱਚਾ ਰਹਿ ਜਾਂਦਾ ਹੈ ਅਚਾਰ ਵਿੱਚ, ਪੂਰੀ ਤਰੀਕੇ ਨਾਲ ਨਹੀਂ ਗਲਦਾ। ਤੇ ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ। ਤੇ 1-2 ਮਿੰਟ ਵਾਸਤੇ ਇਹਨੂੰ ਚੰਗੀ ਤਰੀਕੇ ਨਾਲ ਪਕਾਉਣਾ ਹੈ ਤਾਂ ਕਿ ਲਸਣ ਜਿਹੜਾ ਹੈ ਥੋੜਾ ਸੌਫਟ ਹੋ ਜਾਏ। ਤੁਸੀਂ ਵੇਖ ਸਕਦੇ ਹੋ ਕਿਵੇਂ ਬਬਲਸ ਆ ਰਹੇ ਨੇ। ਤੇ ਇਹਨੂੰ 2-3 ਮਿੰਟ ਵਾਸਤੇ ਇਸੇ ਤਰੀਕੇ ਨਾਲ ਆਪਾਂ ਕੁੱਕ ਕਰਾਂਗੇ ਤੇ ਮਾੜਾ ਜਿਹਾ ਇਹਨੂੰ ਸੌਫਟ ਹੋਣ ਦੇਵਾਂਗੇ। ਤੁਸੀਂ ਟੱਚ ਕਰਕੇ ਵੇਖ ਸਕਦੇ ਹੋ ਜੇ ਲਸਣ ਤੁਹਾਨੂੰ ਸੌਫਟ ਜਿਹਾ ਲੱਗ ਰਿਹਾ ਹੈ ਤਾਂ ਤੁਸੀਂ ਇਹਨੂੰ ਗੈਸ ਨੂੰ ਬੰਦ ਕਰ ਸਕਦੇ ਹੋ। ਤੇ ਹੁਣ ਆਪਾਂ ਮਸਾਲਾ ਵੀ ਜਿਹੜਾ ਉਹ ਠੰਡਾ ਹੋ ਚੁੱਕਿਆ ਹੈ ਤੇ ਉਹਨੂੰ ਮੈਂ ਦਰਦਰਾ ਕੁੱਟ ਲਿੱਤਾ ਹੈ ਮਿਕਸੀ ਦੇ ਜਾਰ ਵਿੱਚ ਪਾ ਕੇ, ਤੁਸੀਂ ਵੇਖ ਸਕਦੇ ਹੋ। ਤੇ ਲਸਣ ਜਿਹੜਾ ਹੈ ਉਹ ਵੀ ਰੈਡੀ ਹੋ ਗਿਆ ਹੈ। ਤੇ ਹੁਣ ਆਪਾਂ ਇਹਨੂੰ ਬਾਉਲ ਵਿੱਚ ਪਾ ਕੇ ਥੋੜਾ ਜਿਹਾ ਠੰਡਾ ਕਰ ਲਾਂਗੇ। ਠੰਡਾ ਕਰਨਾ ਬਹੁਤ ਜ਼ਰੂਰੀ ਹੈ, ਗਰਮ ਵਿੱਚ ਮਸਾਲੇ ਐਡ ਨਹੀਂ ਕਰਨੇ। ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ। ਮੈਂ ਇਹਨੂੰ ਚਲਾ ਕੇ ਛੇਤੀ ਠੰਡਾ ਕਰ ਲਾਂਗੀ। ਤੇ ਇਹ ਜਿਹੜਾ ਉਹ ਠੰਡਾ ਹੋ ਚੁੱਕਿਆ ਹੈ, ਤੁਸੀਂ ਵੇਖ ਸਕਦੇ ਹੋ ਬਿਲਕੁਲ ਵੀ ਗਰਮ ਨਹੀਂ ਹੈ। ਹੁਣ ਬਿਲਕੁਲ ਨਿਵਾਇਆ ਵੀ ਨਹੀਂ ਹੋਣਾ ਚਾਹੀਦਾ ਹੈ ਤੇ ਬਿਲਕੁਲ ਚੰਗੀ ਤਰੀਕੇ ਨਾਲ ਰੂਮ ਟੈਂਪਰੇਚਰ 'ਤੇ ਹੋਣਾ ਚਾਹੀਦਾ ਹੈ। ਤੇ ਹੁਣ ਆਪਾਂ ਐਡ ਕਰ ਦਾਂਗੇ ਇਹਦੇ ਵਿੱਚ 1.5 ਚਮਚ ਨਮਕ ਥੋੜਾ ਜ਼ਿਆਦਾ ਰੱਖਣਾ ਹੈ। ਤੇ ਹਲਦੀ 1 ਚਮਚ, 1 ਵੱਡਾ ਚਮਚ ਦੇਗੀ ਮਿਰਚ ਦਾ ਪਾਊਡਰ ਤੇ ਨਾਲ ਹੀ ਅਸੀਂ ਕੁੱਟੀਆਂ ਹੋਈਆਂ ਲਾਲ ਮਿਰਚਾਂ ਐਡ ਕਰ ਦਾਂਗੇ। ਤੁਸੀਂ ਹੋਰ ਜ਼ਿਆਦਾ ਲਾਲ ਮਿਰਚ ਵੀ ਐਡ ਕਰ ਸਕਦੇ ਹੋ ਤੇ ਸਾਬੁਤ ਲਾਲ ਮਿਰਚੀ ਵੀ ਪਾ ਸਕਦੇ ਹੋ ਇਹਦੇ ਵਿੱਚ। ਤੇ ਹੁਣ ਆਪਾਂ ਐਡ ਕਰਾਂਗੇ ਮਸਾਲਾ। ਸਭ ਤੋਂ ਪਹਿਲਾਂ ਮੈਂ 4 ਵੱਡੇ ਚਮਚ ਮਸਾਲਾ ਐਡ ਕਰਾਂਗੀ ਤੇ ਥੋੜਾ ਜਿਹਾ ਮਸਾਲਾ ਸਾਈਡ ਤੇ ਧਰ ਦਿੱਤਾ ਹੈ ਮੈਂ ਤਾਂ ਕਿ ਜੇ ਲੋੜ ਹੋਈ ਤਾਂ ਫਿਰ ਐਡ ਕਰਾਂਗੇ। ਤੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰਨ ਤੋਂ ਬਾਅਦ ਅਸੀਂ ਵੇਖਾਂਗੇ। ਤੇ ਮੈਨੂੰ ਮਸਾਲਾ ਘੱਟ ਲੱਗ ਰਿਹਾ ਸੀ ਤੇ ਮੈਂ ਸਾਰਾ ਮਸਾਲਾ ਐਡ ਕਰ ਦਿੱਤਾ ਹੈ ਤੇ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਹੁਣ ਤੁਸੀਂ ਵੇਖ ਸਕਦੇ ਹੋ ਲਸਣ ਚੰਗੀ ਤਰੀਕੇ ਨਾਲ ਕੋਟ ਹੋ ਚੁੱਕਿਆ ਮਸਾਲੇ ਨਾਲ। ਤੇ ਹੁਣ ਆਪਾਂ ਐਡ ਕਰਾਂਗੇ ਥੋੜਾ ਜਿਹਾ ਹੋਰ ਨਮਕ। ਮੈਨੂੰ ਨਮਕ ਜਿਹੜਾ ਸੀ ਉਹ ਘੱਟ ਲੱਗ ਰਿਹਾ ਸੀ ਤੇ ਅੱਧਾ ਛੋਟਾ ਚਮਚ ਮੈਂ ਹੋਰ ਐਡ ਕਰ ਦਿੱਤਾ ਹੈ। ਤੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਦੇਵਾਂਗੇ।
ਮਿਕਸ ਕਰਨ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰਾਂਗੀ ਆਇਲ, ਤਾਂ ਕਿ ਮਸਾਲਾ ਜਿਹੜਾ ਹੈ ਉਹ ਬਿਲਕੁਲ ਸੁੱਖਾ ਨਾ ਲੱਗੇ। ਤੇ ਹੁਣ ਆਪਾਂ 1 ਵੱਡਾ ਚਮਚ ਸਿਰਕਾ ਜਿਹੜਾ ਅਸੀਂ ਰੱਖਿਆ ਸੀ ਵਾਈਟ ਵਿਨੇਗਰ, ਉਹ ਵੀ ਐਡ ਕਰ ਦਾਂਗੇ ਤੇ ਮਿਕਸ ਕਰ ਦਾਂਗੇ। ਵਾਈਟ ਵਿਨੇਗਰ ਤੁਸੀਂ ਜ਼ਰੂਰ ਐਡ ਕਰਨਾ। ਜੇ ਤੁਹਾਡੇ ਕੋਲ ਨਾ ਹੋਏ ਤਾਂ ਤੁਸੀਂ 3-4 ਚਮਚ ਨਿੰਬੂ ਦਾ ਰਸ ਪਾ ਸਕਦੇ ਹੋ, ਬਟ ਉਹਦੇ ਨਾਲ ਅਚਾਰ ਦੀ ਲਾਈਫ ਜਿਹੜੀ ਹੈ ਉਹ ਥੋੜੀ ਘੱਟ ਹੋ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਕਿਸੇ ਕਾਂਚ ਦੇ ਜਾਰ ਜਾਂ ਬਰਨੀ ਵਿੱਚ ਸਟੋਰ ਕਰਾਂਗੇ। ਤੇ ਇਹਨੂੰ ਧੁੱਪ ਵਿੱਚ ਰੱਖਣਾ ਕੋਈ ਜ਼ਰੂਰੀ ਨਹੀਂ ਹੈ। ਜੇ ਤੁਸੀਂ ਇਸ ਇਲਾਕੇ ਵਿੱਚ ਰਹਿੰਦੇ ਹੋ ਜਿੱਥੇ ਧੁੱਪ ਆਉਂਦੀ ਹੈ ਤੇ ਤੁਸੀਂ ਰੱਖ ਸਕਦੇ ਹੋ, ਨਹੀਂ ਤਾਂ ਤੁਸੀਂ ਰੂਮ ਟੈਂਪਰੇਚਰ ਵਿੱਚ ਹੀ ਇਹਨੂੰ 10-15 ਦਿਨ ਤੱਕ ਐਵੇਂ ਹੀ ਸ਼ੈਲਫ 'ਤੇ ਪਿਆ ਰਹਿੰਦੇ ਹੋ ਤੇ ਉਹਦੇ ਬਾਅਦ ਤੁਸੀਂ ਟੇਸਟ ਕਰੋਗੇ ਤੇ ਤੁਹਾਡਾ ਅਚਾਰ ਰੈਡੀ ਹੋਏਗਾ। ਜੇ ਤੁਸੀਂ ਧੁੱਪ ਵਿੱਚ ਰੱਖੋਗੇ ਤਾਂ 5 ਤੋਂ 6 ਦਿਨ ਲੱਗਣਗੇ ਇਹਨੂੰ ਪੂਰੀ ਤਰੀਕੇ ਨਾਲ ਫਲੇਵਰਸ ਐਬਜ਼ੌਰਬ ਕਰਨ ਵਿੱਚ, ਤੇ 5-6 ਦਿਨਾਂ ਵਿੱਚ ਤੁਹਾਡਾ ਅਚਾਰ ਜਿਹੜਾ ਹੈ ਰੈਡੀ ਹੋ ਜਾਏਗਾ। ਤੇ ਤੁਸੀਂ ਵੀ ਜ਼ਰੂਰ ਦੱਸਣਾ ਮੈਨੂੰ ਕਿ ਤੁਹਾਨੂੰ ਇਹ ਲਸਣ ਦਾ ਅਚਾਰ ਕਿਹੋ ਜਿਹਾ ਲੱਗਿਆ। ਜੇ ਤੁਹਾਨੂੰ ਅਚਾਰ ਪਸੰਦ ਆਇਆ ਹੋਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਮੈਨੂੰ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਨਾ। ਮੈਂ ਤੁਹਾਡੇ ਕਮੈਂਟਸ ਦਾ ਵੇਟ ਕਰਾਂਗੀ। ਤੁਸੀਂ ਵੇਖ ਸਕਦੇ ਹੋ ਕਿੰਨਾ ਸੋਹਣਾ ਦਿਸ ਰਿਹਾ ਹੈ ਤੇ ਮੇਰੇ ਤਾਂ ਮੂੰਹ 'ਚ ਪਾਣੀ ਆ ਰਿਹਾ। ਤੁਸੀਂ ਕਿਸੇ ਵੀ ਚੀਜ਼ ਨਾਲ, ਰਾਈਸ ਨਾਲ, ਪਰਾਂਠੇ ਨਾਲ, ਕਿਸੇ ਨਾਲ ਵੀ ਸਰਵ ਕਰ ਸਕਦੇ ਹੋ। ਤੇ ਮੇਰੀ ਰੈਸਿਪੀਜ਼ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਰੈਸਿਪੀਜ਼ ਕਿਹੋ ਜਿਹੀ ਲੱਗ ਰਹੀਆਂ ਨੇ। ਤੁਹਾਡਾ ਬਹੁਤ ਸ਼ੁਕਰੀਆ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ, ਤੇ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।